अच्छे लग रहे हैं। तुसी कल आना इंटरव्यू दे। आज तशरीफ लाए। सवाल पूछ लो। ओ उधर जाके पूछ लो बाहर। तुम्हारी फिल्म का नाम क्या है? आजा चोरी चोरी। हाय अल्लाह जी। ओए अल्लाह जी। बखेर दे रहे हो। अल्लाह के कमा का पता केड़ी खेर च बरकत पा दे। चल दफो चल। तू आया ते हाथा च दम दे गई हो। बदतमीज आदमी। ओए शाहकार शाहकार साहेब अनोखे शाहकार। हां मेरी कमीज उन्हें थोड़ी देर पहले इतने पार्टी है। ओए पैसे कौन देगा? 5 लाख रुपए का और बंदोबस्त कर मेरा पुत्र। 5 लाख मैं होर लेवा। 5 लाख होर लिया ओए जो मेरा हिस्सा किन्ना है? 2.5 लाख तेरा 2.5 लाख मेरा। आहा तेली तेरी ते तेली मेरी। मेरी सिर्फ तेली ते तेली ओही 2.5 लाख ही बनदा दा। अच्छा तेली मेरी ते फ्रॉड दे पैसे ने 2.5 तू ले ली 2.5 मैं ले ला। अच्छा जी ते मेरे 2.5 ते मतलब फ्रॉड करन दे उठे। मैं सारे नु दसांगा म्यूजिक डायरेक्टर नु ते जो कहेंगा मनांगे यार। ठीक है लो जी एक शर्त में मनांगा। हुण तुसी दो पार्टनर नहीं हो असि तिन्ने ही पार्टनर हैगे। ठीक है तिन पार्टनर चुआनी तेरी चुआनी तेरी तेली मेरी। ठीक मेरी गल सुन ले मैं तेली लेनी है पा। चलो यार मैं कुर्बानी दे दिंदा वा यार तेली तेरी तेली तेरी ते तू मेरा खैर है मैं रुपया वखरा कर लांगा अपना। शाबाश है भाई। रुपया तू ते असि किधर जावांगे यार तीन हिस्से हो गए बस तीन हिस्से कर लेंगे जी। ठीक हो गया नहीं तेना ने लो जी ए सी तो मेरी है। और तू जरा मेरी लत्ता कुट ला। हां तू लत्ता कुट मैं दिछी कुटा। मैनू मारन दे यार भी जरा यार की हो गया। बड़ा मजा आन दिया यार पहले तो यही कम कर रहे हैं। इस तरह घुटनिया ने लता तू फिल्म कौन भाजी अपना मैं ले आना लै हूं हूं अद्धी हो गया। अच्छा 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 कोई मेहमान आइए मैडम तशरीफ आइए। एक बार और कर दो बात चलाक ना बन एक बार और कर दो। हाँ जी ये फिल्म का ऑफिस है? नहीं जी वर्कशॉप है जी। जी फिल्म का दफ्तर है जी आप हुकुम करें। जी जी ये देखो मैं प्रोड्यूसर हूँ जी। अच्छा ये सेक्रेटरी है जी। एंड शी इज माई सर्वेंट। अच्छा अच्छा ये मैं शी इज माई सर्वेंट जी। मैं पहले इन्हों की फूफी हूँ सा जी। ये सेक्रेटरी है जी। बकवास कर रहे हैं तू जी मैं सेक्रेटरी हाँ तेरा। हेलो मैं सेक्रेटरी हाँ जी। हाँ मैं फसे हाँ ना डबी चुको तो नौकर है। मैं तेरे प्यो का नौकर हां मैं चुकना जी। क्यों नहीं सर क्यों नहीं सर फिर देख गई मैं कहना। हां जी बिल्कुल हाँ जी। मेरा नाम रूबी है। अच्छा मुझे रूबी रजाइया कहती है जी। नहीं मेरा फिल्मी नाम कटारी है। कटारी मेरा नाम बीमारी है। आखिरी स्टेज पे ये डायरेक्टर हैं ये हीरो हैं और मैं भी हीरो हूँ। मेरे साथ आपने नागन का रोल करना और मैंने शीशनाग का। चले ठीक है जी। मैं बहुत ही मशहूर पॉपुलर डिस्को डांसर हूँ। आप अपनी फिल्म में कुछ डाले ना डाले
बस 3-4 मिनट डिस्को डांस डालें, फिर देखिए फिल्म कैसे हिट होती है। बेहतरीन आइडिया जी, अभी बैठ के डिसाइड कर ले। बैठो नहीं, ड्रेसेस के बारे जरा गल कर ली कि पिक्चर के विचों के ड्रेसेस पाने पैने ने, तुहानू कोई प्रॉब्लम नहीं होएगी। ड्रेसेस का अरेंजमेंट असं खुद करांगे, क्योंकि साडी अपनी बुटीक है और साडे अपने रेडीमेड गारमेंट्स का काम है, और हर किस्म का असीं उत्थे वैरायटी रखी है। हर किस्म की वैरायटी है जी, भाए ने तिना बावां वाली बनाई हैगी है ना जी। ओए इको पीस सी तेरा प्यो लै गए असीं आ के, तो एक्चुअली वो चूंकि मजाक भी चलता रहता है हाँ। तो आपके लिए हम अपना ड्रेसेस का इंतजाम करते हैं और आपको हम कैश देंगे तो आप ड्रेसेस का इंतजाम कर लेंगे। अपना सेक्रेटरी हाँ जी, ये तुम्हारे पास जो मेरे 700 रुपए रखे हैं जी सर, बिल्कुल, तो उसमें से 1000 रुपए दे दो इनको जी। सर 7 लाख रुपए का चेक थोड़ा आ गया जी। अच्छा अच्छा, और 8 लाख रुपया मैं ले आया सर, जिद को लेना सी 20 लाख रुपया बैंक जमा कराता, 2.5 रुपए चाह वाला मंगन डे दे दियो जरा, मेरे को रहा ने 1 लाख रुपए, ते मेरे अपना भी 20,000 रुपया सी ही, ते तो मेरी तेली डिग पई यार, किधरे डिग पई और मेरी तेली डिग पई, मैं लबा अंदर जा गए, मेरी तेली डिग पई अंदर। चलो अपना उसका कुछ सामान खो गया, हम एक काम करते हैं, आप मेरे साथ चले बुटीक पे, ठीक है, ठीक है, मैं आपको वहाँ ड्रेसेस का बंदोबस्त कर देता हूँ। कहाँ पे आपकी बुटीक? बुटीक नहीं देखी आपने? नहीं। स्टेशन देखा आपने? स्टेशन हाँ देखे। स्टेशन देखा है ना? देखे। लाइन से बुटीक सेवा आइए। स्टेशन के फुटपाथ से दुकाना ने, नाल ही वाल साहब ने साइकिल के कच्छे लाए। लेकिन हम वहाँ से कपड़े कैसे लेंगे? भाई वहाँ हम जाएंगे, वहाँ सब एक्ट्रेस जाती हैं। कैसे? बुर्का पा के, तुम भी चलो। चल मैंने भी आरे ला ली। खुश ना हो, बाहर माल मकान किराया लैन आया। पाकिस्तान की मशहूर मारूफ गुलकारा अदाकारा सुरीली आवाज की मालिक शाहकारा, आओ मैडम तशरीफ लाओ। यार मंगला सीन पते थोरो के और केड़ी मैं मैं आपका फैन भी हूँ। लख लाने मर जाने तरसे हो कश्मीरिया व्याह करना उतनी की व्याह करना
ਖੋ ਕਰ ਇਹ ਸੁਮਰੇ ਵਿਆਹ ਨਹੀਂ ਕਰੀਦਾ ਅੱਲਾਹ ਅੱਲਾਹ ਕਰੀਦਾ ਐਡੀ ਸੋਹਣੀ ਲੱਗਣੀ ਹੈ ਐਡੀ ਸੋਹਣੀ ਲੱਗਦੀ ਹੈ ਤੇ ਭੈਣ ਕਹਿ ਦੇ ਨਹੀਂ ਚੰਗਾ ਲੱਗਾ ਉਹਨੂੰ ਹੁਣ ਕੀ ਹੈ ਉਹ ਫਰਿਸ਼ਤਾ ਚੰਗਾ ਭਲਾ ਜਵਾਨ ਆ ਪਤਾ ਲੱਗਾ ਮੈਂ ਟੁੱਟੀ ਵੈਗਨ ਚ ਬਹਿ ਕੇ ਤੇ ਕਾਲੀਆਂ ਮਿਰਚਾਂ ਦਾ ਸਾਲਣ ਲੈ ਕੇ ਜਾਣ ਦੇਣੀ ਹੈ ਚੰਗਾ ਭਲਾ ਜਵਾਨ ਹੈ ਸਵੇਰੇ ਇੱਕ ਸਾਈਕਲ ਵਾਲੇ ਨੇ ਕਿਹਾ ਜਵਾਨਾ ਬਚ ਕੇ ਉਹਨੂੰ ਆਪਣੀ ਪੈ ਜਾਂਦੀ ਹੈ ਇੱਧਰ ਆਏ ਨੇ ਉਹ ਜਵਾਨਾ ਬਚ ਕੇ ਸਾਈਕਲ ਵਾਲੇ ਨੇ ਕਿਹਾ ਰੱਖਦੇ ਮੂੰਹ ਤੇਰਾ ਇਹੋ ਜੀ ਮਾਸਟਰਾਂ ਦੀ ਸਾਈਕਲ ਹੁੰਦੀ ਹੂੰ ਮੈਂ ਕਿਹਾ ਦੱਸੋ ਤੁਸੀਂ ਗੁਲੂਕਾਰ ਹੀ ਹੋ ਅੱਲਾ ਦਾ ਫਜ਼ਲ ਹੈ ਆਪ ਗਾਨੀ ਆ ਆਪ ਹੀ ਲਿਖਨੀ ਆ ਵਾਹ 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 ਉਧਰ ਮੂੰਹ ਕਰ ਵੇ ਖੌਫ ਆਣ ਡਿਆ ਆ ਤੁਸੀਂ ਮੇਰਾ ਗਿਆ ਬੇੜਾ ਕਰਕੇ ਤੇਰੀਆਂ ਅੱਖਾਂ ਵੀ ਰੰਗ ਛੱਡ ਗਈਆਂ ਉਹ ਤੁਸੀਂ ਕੌਣ ਹੋ ਇਹ ਦੱਸੋ ਯਾਰ ਮੈਂ ਪੁੱਛਿਆ ਤੈਨੂੰ ਮੇਰੇ ਤੇ ਦਬਾਰ ਨਹੀਂ ਆਣ ਡਿਆ ਤੁਸੀਂ ਫਿਲਮ ਵਿੱਚ ਗਾਉਂਦੇ ਹੋ ਹਾਂ ਮੈਂ ਫਿਲਮ ਜਿੰਨੀ ਨਾ ਕਦੀ ਗਾਈ ਅੱਛਾ ਟੀਵੀ ਵਿੱਚ ਗਾਉਂਦੇ ਹੋ ਟੀਵੀ ਵਿੱਚ ਕਿਉਂ ਗਾਵਾਂਵੇਂ ਰੇਡੀਓ ਤੇ ਲੈ 25 ਰੁਪਏ ਦਾ ਚੱਕ ਦੱਸਾ ਤੇ ਗਾਣੀ ਕਿੱਥੇ ਹੈ ਮੈਂ ਦਿਲ ਚ ਉਹ ਕਦੋਂ ਜਦੋਂ ਮੇਰਾ ਦਿਲ ਕਰੇ ਤੇ ਅੱਜ ਕੀ ਖਿਆਲ ਹੈ ਤੇ ਕਿਸ ਤਰ੍ਹਾਂ ਗਾਵਾਂ ਨਾ ਇੱਧਰ ਕੁਛ ਨਾ ਇੱਧਰ ਕੁਛ ਐ ਜੱਤੇ ਤੂੰ ਦੇਰ ਤੇ ਸਹੀ ਰੂਹ ਛੱਡਿਆ ਹੀ ਐਵੇਂ ਪੁਰਾਣੇ ਆ 20 ਸਾਲ ਦੇ ਤੇਰੇ ਮਗਰਾਂ ਕੀ ਆ ਲੱਖ ਲੱਖ ਤੇਰੇ ਤੇ ਮਰ ਜਾਣੇ ਆਪਣੇ ਨਾਲ ਨਾਲ ਮੇਰਾ ਵੀ ਦੱਸੀ ਜਾ ਮੇਰਾ ਮਤਲਬ ਹੈ 20 ਸਾਲ ਤੋਂ ਤੁਹਾਨੂੰ ਸੁਣ ਰਿਹਾ ਤੂੰ ਐਵੇਂ ਦੇਖਦਾ ਬੈਠਾ ਦੇਖੋ ਐ ਕਿਆ ਤੂੰ ਸੋਹਣਾ ਆਹਾ ਰੰਗ ਤੇਰਾ ਚਿੱਟਾ ਸੋਹਣੀਆਂ ਤੇਰੀਆਂ ਅੱਖਾਂ ਐ ਵੀ ਲੀਲਾ ਲੈਣ ਡਿਆ ਆ ਮੇਰਾ ਧੋਖੇ ਨਾਲ ਪਿੱਛੇ ਨੂੰ 3 ਲੱਖ ਰੁਪਈਆ ਤੁਸੀਂ ਲਵਾ ਦਿੱਤਾ ਹੁਣ ਮੈਨੂੰ ਬਹਾਨੇ ਕਰ ਕਰਕੇ ਦੱਸਦੇ ਹੋ ਕਦੀ ਕਹਿੰਦੇ ਹੋ ਕਿ ਮਟੀਰੀਅਲ ਦਾ ਡੱਬਾ ਚੋਰੀ ਹੋ ਗਿਆ ਕਦੀ ਕਹਿੰਦੇ ਹੋ ਹੀਰੋ ਭੱਜ ਗਿਆ ਹੁਣ ਮੈਨੂੰ ਕਿਸੇ ਨੇ ਟੈਲੀਫੋਨ ਕੀਤਾ ਕਿ ਹੀਰੋਇਨ ਦੇ ਘਰ ਕਾਕਾ ਹੋ ਗਿਆ ਉਹ ਸਾਰਾ ਕੁਝ ਮੇਰੇ ਪੈਸੇ ਨਾਲ ਹੀ ਹੋਣਾ ਸਦਾ ਉਹਨੂੰ ਉਹ ਜਿਹੜਾ ਵੱਡਾ ਮਿਸਤਰੀ ਹੈ ਜਿਹੜਾ ਪਿਕਚਰਾਂ ਬਣਾਉਂਦਾ ਉਹ ਮੇਰਾ ਪਿਓ ਆਇਆ ਹੋਏ ਪਿਓ ਪ੍ਰੋਡਿਊਸਰ ਆਇਆ ਮੇਰਾ ਮੈਨੂੰ ਪਿਓ ਕਹਿਣ ਡਿਆ ਮਾਂ ਜਿਉਂਦੀ ਹੂੰ ਨਾ ਮੈਂ ਤੁਹਾਨੂੰ ਇੱਜ਼ਤ ਕਰ ਰਿਹਾ ਤੁਹਾਡੀ ਇੱਜ਼ਤ ਮੇਰਾ ਪੁੱਤਰ ਮੈਂ ਕੁੱਤੇ ਦੇ ਬੱਚਿਆ ਇੱਧਰ ਆ ਇੱਧਰ ਆ ਮੈਂ ਲਾ ਲੈਣਾ ਸਿੱਧ ਤੇ ਮੈਂ ਤੇਰਾ ਸਿਰ ਪੋਲਾ ਕਰ ਦੇਣਾ ਸੌ ਮਾਰਨੀਆਂ ਇੱਕ ਗਿਣਨੀਆਂ ਕੀਤਾ ਕੀ ਆ ਓਏ ਮੈਂ ਚੰਗਾ ਭਲਾ ਆਪਣੇ ਤਮਾਕੂ ਦੀ ਦੁਕਾਨ ਤੇ ਬੈਠਾ ਤੂੰ ਮੈਨੂੰ ਕਿਹਾ ਕਿ ਉੱਥੇ ਕਿਹਾ ਕਿ ਪਿਕਚਰਾਂ ਬਣਾਓ ਮੇਰੇ 1 ਲੱਖ ਰੁਪਈਆ ਲਵਾਤਾ ਇੰਨਾ ਟੋਟਾ ਪਿਕਚਰ ਦਾ ਮੈਨੂੰ ਬਣਾ ਕੇ ਨਹੀਂ ਵਿਖਾਇਆ ਲੱਖ ਹੀ ਤੇ ਨਾ ਬੰਦਾ ਉਹ ਕਿੱਥੇ ਆ 5 ਲੱਖ ਹੋਰ ਲੱਗਣਾ ਜੇ ਉਹ ਸਾਧਨ ਮਿਸਤਰੀ ਨੂੰ ਜਿਹੜਾ ਪਿਕਚਰਾਂ ਬਣਾਉਣ ਦਿਆ ਹੈ ਸ਼ਾਹਕਾਰ ਸਾਹਿਬ ਯਾ ਕੋ ਕਦੀ ਆਰਾਮ ਜਗਾ ਮਿਲੂ ਇੱਧਰ ਆ ਮਸਲੇ ਨਾਲੇ ਮਸਲੇ ਇਹ ਤੂੰ ਮੈਨੂੰ ਕਿਹਾ ਸੀ 8 ਦਿਨਾਂ ਬਾਅਦ ਪਿਕਚਰ ਜਿਹੜੀ ਹੈ ਸਿਨੇਮੇ ਦੇ ਅੰਦਰ ਲੱਗ ਜਾਏਗੀ ਮੈਂ ਸਿਨੇਮੇ ਦੇ ਬਾਅਦ ਚੱਕਰ ਲਾਲਾ ਮਰ ਗਿਆ ਮੈਨੂੰ ਕਿਸੇ ਪਿੱਛੇ ਕਿਸੇ ਨੂੰ ਨਹੀਂ ਤੁਹਾਡੀ ਫਿਲਮ ਜੁਮੇ ਨੂੰ ਲੱਗਣੀ ਹੈ ਕਿਹੜੇ ਜੁਮੇ ਨੂੰ ਕਿਸੇ ਦਾ ਕਿਸੇ ਜੁਮੇ ਨੂੰ ਇਹ ਕਿਸੇ ਨਾ ਕਿਸੇ ਦੀ ਗੱਲ ਮੈਨੂੰ ਸਮਝ ਆਉਂਦੀ 1 ਲੱਖ ਰੁਪਈਆ ਦਿੱਤਾ ਹੈ ਉਹ 1 ਲੱਖ ਰੁਪਈਆ ਕੱਢ ਲਿਆ ਚੱਕ ਲੈ 1 ਲੱਖ ਰੁਪਏ ਦਾ ਕਿਥੋਂ ਚੱਕ ਲਿਖ ਕੇ ਦੇ ਇਹਨਾਂ ਨੂੰ ਕਿਥੋਂ 1 ਲੱਖ ਰੁਪਏ ਦਿਓ ਵਾਪਸ ਮੈਂ ਸੋਚਦਾ ਸਾਂ 1 ਲੱਖ ਦਾ 5 ਲੱਖ ਦੇਵਾਂਗੇ ਇਹਨਾਂ ਨੂੰ ਆਹਾਂ ਤੁਸੀਂ ਦਿਓ ਜਨਾਬ ਓ ਹਾਏ ਤੁਸੀਂ ਕੈਸ਼ ਲੈ ਲਓ ਜੀ 1 ਲੱਖ ਦਾ 5 ਨਕਦ ਲਓ ਨਾ ਮੇਰਾ ਪੁੱਤਰ ਐ ਨਹੀਂ ਮੈਂ ਫਿਲਮ ਗੁੱਸਾ ਨਹੀਂ ਕਰੀਦਾ ਤੂੰ ਤਾਂ ਬੱਚਾ ਹੀ ਅਸ਼ਰਾਫਾਂ ਦਾ ਤੂੰ 1 ਲੱਖ ਨੂੰ 5 ਬਣਾ ਕੇ ਦੇਣਾ ਤੂੰ ਤਾਂ ਮੇਰਾ ਪੁੱਤਰ ਹੈ ਤੂੰ ਚੋਰਾਂ ਦਾ ਬੱਚਾ ਮੈਂ ਵੀ ਕੀਤਾ ਵੇ ਹਟ ਇੱਥੇ ਬੈਠ ਬੈਠੋ ਸਰ ਬੈਠੋ ਇਹ ਜਿਹੜਾ 1 ਲੱਖ ਦਾ 5 ਬਣਾ ਕੇ ਦੇਣਾ ਨਾ ਜੀ ਜੀ ਤੇ ਜਿੰਨੇ 50-100 ਰੁਪਈਆ ਹੋਰ ਲੱਗਦਾ ਮੈਂ ਦੇ ਦੇਊਂਗਾ ਹੋਰ ਨਾਲ 1 ਲੱਖ ਨਾਲ 5 ਮੈਂ ਬਣਾਉਣਾ ਤੁਸੀਂ 50-100 ਹੋਰ ਦਿਓਗੇ ਹੋਰ ਲਾਣੇ 4 ਲੱਖ ਹੋਰ ਦੇਣਾ ਪੈਣਾ ਤੁਹਾਨੂੰ ਆ ਜਿਹੜੀ ਚੀਜ਼ ਰਿਕਾਰਡ ਉੱਤੇ ਬੈਠੀ ਆ ਇਹਨੂੰ ਕਹੋ ਮੇਰੇ ਵਾਸਤੇ ਚਾਹ ਬਣਾ ਕੇ ਲਿਆਵੇ ਚਾਹ ਲੈ ਕੇ ਆ ਬਾਈ ਦੁੱਧ ਖਤਮ ਹੋਇਆ ਮੈਂ 7-Up ਦੀ ਪੱਤੀ ਪਾ ਕੇ ਲਿਆਉਂਦਾ ਆਰਟਿਸਟਾਂ ਨੂੰ ਲੈ ਕੇ ਆ ਸਾਹਿਬ ਨੂੰ ਪਤਾ ਲੱਗਿਆ ਵੀ ਇੱਥੇ ਕੰਮ ਹੋ ਰਿਹਾ ਆਪਣਾ ਖੁਰਕ ਪਈ ਤੁਹਾਨੂੰ ਮੇਰਾ ਹਾਲ ਹੈ 2 ਆਰਟਿਸਟਾਂ ਆਈਆਂ ਹੋਈਆਂ ਅੰਦਰ ਅੱਛਾ ਓਏ ਉਸ ਤਰ੍ਹਾਂ ਦੀ ਆਰਟਿਸਟ ਨਾ ਨਹੀਂ ਆਈ ਜਿਹੋ ਜੀ ਦੁਕਾਨ ਤੇ ਲੈ ਕੇ ਆ ਗਿਆ ਸੀ
ਮੰਗਣਾ ਨਹੀਂ ਲੈ ਕੇ ਆ ਗਿਆ ਉੱਥੇ ਉਹਨੇ ਹੱਥ 'ਚ ਕੌਲਾ ਫੜਿਆ ਆ ਮੈਂ ਕਿਹਾ ਤੂੰ ਪਿੱਛੇ 'ਚ ਕੰਮ ਕਰਨੀ ਆ ਕਹਿੰਦੀ ਤੂੰ ਜੀਵੀ ਜਵਾਨੀ ਰੁਪਈਆ ਦੇ ਉੱਤੋਂ ਮੈਨੂੰ ਕਵੇ ਕਿ ਰੇਸ਼ਮਾ ਉਹਨੂੰ ਗਾਉਣ ਦਾ ਸ਼ੌਕ ਸੀ ਤੇ ਫਿਰ ਜਦ ਹੋ ਉੱਠੂ ਬਾਬਾ ਜੀ ਮੇਰੇ ਮੂੰਹ ਨਾ ਲੱਗੀ ਬਾਬਾ ਤੇਰਾ ਪਿਓ ਹੋਏਗਾ ਮੇਰੀ ਤੇ ਆਪਣੀ ਔਲਾਦ ਮੈਨੂੰ ਭਾਈ ਜਨ ਕਹਿੰਦੀ ਬਕਵਾਸ ਕਰੀ ਜਾਂਦੇ ਅੱਛਾ ਭਾਈ ਜਨ ਕੀ ਇਹਨੇ ਕਮੀਜ਼ ਚੀਤੇ ਦੀ ਪਾਈ ਆ ਵਿੱਚੋਂ ਕੁੱਤਾ ਹੀ ਜਦ ਹੋ ਉੱਠੂ ਇਹ ਲੱਖ ਰੁਪਇਆ ਜਿਹੜਾ ਤੂੰ ਲਵਾਇਆ ਹੈਲੋ ਸਰ ਓ ਵਾਲੇਕੁਮ ਸਰ ਉਹ ਪ੍ਰੋਡਿਊਸਰ ਸਾਹਿਬ ਆ ਗਏ ਮਾਈ ਪ੍ਰੋਡਿਊਸਰ ਬੋਲ ਬੋਲ ਹਾਏ ਬੋਲ ਬੋਲ ਕਹਤੇ ਹੈਲੋ ਹਾਉ ਆਰ ਯੂ ਕਹਤੇ ਬਸ ਜੀ ਖੰਭ ਖੂਨ ਚੜ ਗਏ ਮੇਰੇ ਬੋਲ ਬੋਲ ਸਾਹਿਬ ਜੀ ਜੀ ਐਕਚੁਅਲੀ ਬਾਤ ਇਹ ਵੀ ਮੈਨੂੰ ਹੀਰਵਨ ਬਣਨ ਦਾ ਬੜਾ ਸ਼ੌਕ ਹੈ ਕਿਆ ਮੈਨੂੰ ਚਾਂਸ ਦੇਣਗੇ ਅੱਛਾ ਨਹੀਂ ਤੇ ਚਾਂਸ ਦੇ ਤਾਂ ਸੀ ਕੇ ਇਹ ਕਿ ਕੰਮ ਆ ਸਾਡੀ ਪਿਕਚਰ ਹੀਰਵਨ ਹਾਂਜੀ ਸਰ ਮੈਨੂੰ ਗੌਰ ਸੇ ਦੇਖੇ ਮੈਂ ਹੀਰਵਨ ਆ ਸਕਦੀ ਹਾਂ ਇਹ ਤੁਸੀਂ ਤਾਂ ਠੀਕ ਆ ਸਕਦੇ ਹੋ ਤੁਸੀਂ ਪਹਿਲਾਂ ਕਿਸੇ ਪਿਕਚਰ 'ਚ ਕੰਮ ਕੀਤਾ ਜੀ ਨਹੀਂ ਮੈਨੇ ਸੋਚਾ ਥਾ ਕੰਮ ਕਰੂੰਗੀ ਤਾਂ ਬਲੂਰ ਸਾਹਿਬ ਦੀ ਫਿਲਮ ਮੈਂ ਉਹ ਮੈਂ ਰਹਿ ਗਿਆ ਬਈ ਤੂੰ ਤੁਹਾਡੀ ਲਿਖੀ ਹੈ ਦੇ ਥੋੜੇ ਮੈਂ ਮੂੰਹ ਤੇ ਠੁੱਕ ਦਿੰਦਾ ਹੁਣ ਇੱਥੇ ਬੈਠੋ ਮੇਰੇ ਕੋਲ ਤਸ਼ਰੀਫ ਰੱਖੋ ਸ਼ੁਕਰੀਆ ਜੀ ਸ਼ੁਕਰੀਆ ਇਸ ਤਰ੍ਹਾਂ ਕੇ ਇਹ ਹੁਣ ਮੇਰੇ ਕੋਲ ਪੁਰਾਣੇ ਪ੍ਰਿੰਟ ਬੈਠਣਗੇ ਮੈਂ ਨਵੀਂ ਕਾਪੀ ਨਾਲ ਗੱਲ ਕਰਨੀ ਸਰ ਗੱਲ ਇਸ ਤਰ੍ਹਾਂ ਮੈਨੂੰ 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 ਮੇਰਾ ਨਾਮ ਬੁਲਬੁਲ ਕਹਿ ਕੇ ਪੁਕਾਰੋ ਬੁਲਬੁਲ ਇਹ ਤੁਹਾਨੂੰ ਆਪਣਾ ਡਾਂਸ ਆਉਂਦਾ ਹਾਂਜੀ ਕਹੇ ਤਾਂ ਕਰਕੇ ਬਤਾਓ ਨਾ ਇੱਥੇ ਨਹੀਂ ਕਰਨਾ ਕਿਉਂ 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 ਆ ਨਾ ਮਹਿਰਮ ਖਲੋਤਾ ਆ ਅੱਛਾ ਇਸ ਤਰ੍ਹਾਂ ਕਿ ਸਰ ਆ ਮੈਨੂੰ ਆਪਣੀ ਫਿਲਮ ਵਿੱਚ ਚਾਂਸ ਦੇਣਗੇ ਇਹਨੂੰ ਪਿਕਚਰ 'ਚ ਚਾਂਸ ਮੈਂ ਤਾਂ ਫਿਲਮ ਦੇ ਵਿੱਚ ਹੀਰੋਇਨ ਪਾਉਣਾ ਜੀ ਤੂੰ ਹੀਰੋਇਨ ਪਾਉਣਾ ਜੀ ਮੈਂ ਸੋਚਣ ਦਿਆ ਮੈਂ ਇਹਨੂੰ ਘਰ ਪਾ ਲਵਾਂ ਕੋਈ ਗੱਲ ਨਹੀਂ ਮੈਂ ਤੁਹਾਨੂੰ ਐਡਵਾਂਸ ਦਿੰਦਾ ਜੀ ਅੱਛਾ ਸਰ ਇਹ ਆਪਕੇ ਹੱਥ ਕਿਉਂ ਕਾਂਪ ਰਹੇ ਇਹ ਜਿਹਦੀ ਰਕਮ ਜਾਵੇ ਉਹਦੀ ਤਾਂ ਜਾਨ ਨਿਕਲਦੀ ਆ ਆ ਰੱਖੋ ਇਹ ਐਡਵਾਂਸ ਹੈ ਸਰ ਹਾਂਜੀ ਐਡਵਾਂਸ ਆ ਬੇਸ ਕਰੇ ਇਹ ਪੈਸੇ ਮੇਰੀ ਮੰਮੀ ਕੋ ਦੇ ਦੇ ਕਿਨੂੰ ਮੰਮੀ ਕੋ ਅੰਮੀ ਕੋ ਅੰਮੀ ਨੂੰ ਹਾਂ ਨਹੀਂ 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 ਪੈਸੇ ਤੁਸੀਂ ਰੱਖੋ ਨਹੀਂ ਅੰਮੀ ਕੋ ਦੇ ਸਮਝਿਆ ਕਰੋ ਨਹੀਂ ਨਹੀਂ ਓਏ ਬਾਬਾ ਅੰਮੀ ਨੂੰ ਅੰਮੀ ਕੋ ਦੂੰ ਹਾਏ ਹਾਏ ਮੈਂ ਲੈ ਜੀ ਮਾਂ ਜੀ ਆ 90 ਰੁਪਏ ਬਾਕੀ ਦਿਓ ਜੀ ਨਹੀਂ ਨਹੀਂ ਮਾਂ ਆਪ ਸਮਝੇ ਨਹੀਂ ਹੈ ਅਸਲ ਮੈਂ ਬੁਲਬੁਲ ਬਾਤ ਇਹ ਥੀ ਮੇਰਾ ਮਕਸਦ ਆ ਇਹ ਜੋ ਐਡਵਾਂਸ ਕੀ ਰਕਮ ਮੁਝੇ ਦੇ ਰਹਾ ਨਾ ਮੇਰੀ ਮੰਮੀ ਕੋ ਦੇ ਦੇ ਨਾ ਨਾ ਇਹ ਰਕਮ ਦਾ ਮਾਮਲਾ ਇਹ ਰਕਮ ਤੁਸੀਂ ਫੜੋ ਮੈਂ ਤੁਹਾਡੀ ਮਾਂ ਨੂੰ ਫੜਾ ਦਿਆਂ ਉਹ ਘਰ ਜਾਂਦੀ ਦਮ ਤੇ ਜੀ ਵੇ ਮੈਂ ਕਿਹਦੀ ਮਾਂ ਨੂੰ ਮਾਂ ਕਹਿਣਾ ਫਿਰ ਕੀ ਕਹਿ ਰਹੇ ਆ ਬੁਲਬੁਲ ਮੇਰੀ ਮੰਮੀ ਕੋ ਦੇ ਦੇਣਾ ਪਲੀਜ਼ ਇਹ ਮੈਨੂੰ ਲੈ ਦੇ ਜਾਏਗੀ ਬਈ ਆ ਲੋ ਆ ਅੰਮੀ ਜੀ ਆ ਪੈਸੇ ਰੱਖੋ ਮੈਂ ਤੁਹਾਨੂੰ ਉਮਰੇ ਵਾਸਤੇ ਭੇਜਣਾ ਹੈ ਕਿਉਂ ਇਹ ਜਾਣ ਕੇ ਤੇ ਅੱਲਾ ਕੋਈ ਰਹਿਮਤ ਕਰੇਗਾ ਨਾ ਸਾਡੇ ਤੇ ਸਰ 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 ਐਡਵਾਂਸ ਲੈ ਲਿਆ ਮੈਂ ਫਿਲਮ ਆਪਕੀ ਪੱਕੀ ਹੋ ਗਈ ਕਹਾਣੀ ਮੈਨੂੰ ਆਓ ਮੈਂ ਕਹਾਣੀ ਸੁਣਾਵਾਂ ਇਹਨੂੰ ਅੰਦਰ ਕਹਾਣੀ ਸੁਣਾਉਣ ਚੱਲੇ ਆ ਹਾਂਜੀ ਮੈਂ ਇੱਥੇ ਆ ਮੈਂ ਆਪ ਇੱਥੇ ਕਹਾਣੀ ਪਾਉਣੀ ਆ ਜੋਈ ਸਾਹਿਬ ਫਿਲਮ ਦੀ ਕਹਾਣੀ ਤੇ ਸੁਣਨੀ ਪੈਣੀ ਹੈ ਨਾ ਜੀ ਨਾ ਨਾ ਮੈਂ ਆਪੇ ਕਹਾਣੀ ਪਾ ਲੂੰਗਾ ਨਹੀਂ ਨਹੀਂ ਯਾਰ ਮੈਂ ਬਾਹਰ ਚਲੇ ਫਿਲਮ ਦੀ ਕਹਾਣੀ ਹੈ ਚੌਧਰੀ ਸਾਹਿਬ ਇਹ ਤਾਂ ਕਹਾਣੀ ਸੁਣਾਉਣੀ ਪੈਣੀ ਹੈ ਮੈਂ ਤੇਰੀ ਬਾਹ ਤੇ ਚੱਕ ਵੱਟ ਲੈਣਾ ਬੁਲਬੁਲ ਤੂੰ ਹੀ ਆਦਮੀ ਹੈ ਯਾਰ ਬੁਲਬੁਲ ਅਸਲ ਮੈਂ ਆਪ ਸਮਝੇ ਨਹੀਂ ਹੈ ਇਹਦਾ ਮਕਸਦ ਹੈ ਮੈਂ ਕਹਾਣੀ ਸੁਣੂੰਗੀ ਸ਼ੂਟਿੰਗਾਂ ਸ਼ੁਰੂ ਹੋਣਗੀ ਨਾ ਚਲੋ ਚਲੇ ਆ ਚਲੋ ਤੂੰ ਸੁਣੋ ਚਲੋ ਅੱਛਾ ਚਲੋ ਮੈਂ ਆ ਰਹੀ ਹਾਂ ਬੁਲਬੁਲ ਮੈਂ ਵੀ ਆਤੀ ਹੂੰ ਅੱਛਾ ਇਹ ਮੈਂ ਕਿਹਾ ਆ ਜਣਾ ਜੀ ਜੀ ਸਾਵਾ ਨਾ ਕੋਈ ਪਤਾ ਨਹੀਂ ਹੁੰਦਾ ਤਿੰਨ ਮਾਰ ਪਿੱਛਾ ਪੈਂਦੇ ਮੈਂ ਕੋਈ ਨਾ ਇੱਧਰ ਆਓ ਇੱਧਰ ਯਾਰ ਇਹ ਸਕ੍ਰੀਨ ਪਰ ਕੀ ਲੜਕੀ ਜਿਹੜੀ ਆ ਜੀ ਇਹ ਪਿਕਚਰ ਦੀ ਹੀਰੋਇਨ ਇਹ ਪਿਕਚਰ ਦੀ ਹੀਰੋਇਨ ਅਸਲਾਮ ਅਲੈਕੁਮ ਜੀ ਲੱਕੀ ਇਹ ਕੌਣ ਇਹ ਵੀ ਹੀਰੋਇਨ ਹੈ ਕਿ ਓ ਯਾਰ ਪਿਕਚਰ ਦੀ ਕੁੜੀ ਹੈ ਕੁੜੀ ਤਾਂ ਪਾ ਦੇ ਇਹ ਫਿਰ
ਫਿਲਮ 'ਚ ਸਿਰਫ ਕੁੜੀਆਂ ਨਹੀਂ ਹੁੰਦੀਆਂ, ਹੁਣ ਦੇਖੋ ਨਾ ਮੇਰੀ ਪਿਕਚਰ ਦੇ ਵਿੱਚ ਇੱਕ ਚੰਗੇਜ਼ ਖਾਨ ਦਾ ਕੈਰੈਕਟਰ ਹੈ। ਨਾ ਬੰਦਾ ਕੋਈ ਨਹੀਂ ਪਾਉਣਾ, ਚੰਗੇਜ਼ ਖਾਨ ਨਹੀਂ ਪਾਉਣਾ। ਤੇ ਫਿਰ ਕੀ ਕਰੀਏ? ਚੰਗੇਜ਼ ਖਾਨ ਦੇ ਘਰੋਂ ਪਾਓ। ਵਧੀਆ ਕੰਮ ਹੋ ਗਿਆ ਚਾਈ ਸਾਹਿਬ। ਮੈਂ ਪਛਾਣਿਆ ਤੇ ਨਹੀਂ, ਮੇਰੀ ਐਨਕ ਕੋਲ ਨਹੀਂ ਇਸ ਵੇਲੇ। ਤੁਹਾਡਾ ਨਾਂ ਨੌਨ ਬਹਾਰ ਆ ਤੇ ਮੇਰਾ ਨਾਮ ਬੁਲਬੁਲ ਆ। ਇਹ ਨੌਨ ਬਹਾਰ ਔਰ ਬੁਲਬੁਲ ਇੱਕੋ ਮੌਸਮ ਦੇ ਪਰਿੰਦੇ ਆ ਦੋਵੇਂ। ਹਾਲੀ ਐਨਕ ਨਹੀਂ ਹੈਗੀ ਤੇ ਏਡੀ ਅੱਤ ਚੁੱਕੀ ਇਹ ਸਾਹਿਬ। ਅੱਤ ਦਾ ਐਨਕ ਨਾ ਕੀ ਤਨਕਾ ਵਾ। ਸਲਾਮ ਅਲੈਕਮ ਜੀ। ਸਲਾਮ ਅਲੈਕਮ। ਇਹ ਕੌਣ? ਇਹ ਮਾਮਾ ਬੱਚੀ ਦਾ। ਮਾਮੂ ਜੀ, ਮਾਮੂ। ਅੱਛਾ ਤੁਸੀਂ ਨਾ ਵੀ ਦੱਸਦੇ, ਮੈਂ ਅੰਦਾਜ਼ਾ ਕਰ ਲਿਆ ਸੀ ਕਿਸ ਕਮਾਸ਼ ਦਾ ਆਦਮੀ ਆ। ਮਾਮਾ ਜੀ। ਜੀ ਇਸ ਤਰ੍ਹਾਂ ਕਰ ਮਾਮਾ ਜੀ। ਬੇਟਾ ਆ ਇੱਕ ਡੱਬੀ ਸਿਗਰਟਾਂ ਦੀ ਲੈ ਕੇ ਆ। ਕਿਹੜੇ ਸਿਗਰਟ ਪੀਣਾ ਪਸੰਦ ਫਰਮਾਓਗੇ ਜੀ? ਜਿਹੜੇ ਮਰਜ਼ੀ ਲਾਇਆ, ਮੈਂ ਬਹਾਨੇ ਨਾਲ ਹੀ ਭੇਜ ਗਿਆ। ਅਗਰ ਪੈਸੇ ਬਚਣ ਤੇ ਮੈਂ ਦੋ ਪੀਲੀ ਪੱਤੀ ਵਾਲੇ ਪਾਨ ਖਾ ਲਵਾਂ ਜੀ। ਮੇਰੀ ਵੱਲੋਂ 100 ਦਾ ਨੋਟ ਲੈ ਕੇ ਕਿਸੇ ਪਾਸੇ ਮੂੰਹ ਕਰ ਜਾ ਬਸ। ਇੱਥੇ ਜਾਓ, ਇੱਥੇ ਨਹੁਸ ਤੇ ਸਾਈ ਨੂੰ ਪਾਓ। ਕੋਈ ਸਾਹਿਬ ਹਾਂ, ਲਿਓ 100 ਮੈਨੂੰ ਵੀ ਦਿਓ। ਤੈਨੂੰ ਕਾਹਦਾ, ਮੈਂ ਵੀ ਮਾਮਾ ਹੀ ਹੋਇਆ ਇਸ ਵੇਲੇ। ਜਦੋਂ ਤੱਕ ਨੌਨ ਬਹਾਰ ਨਹੀਂ ਕਹਿੰਦੀ, ਮੈਂ ਤੈਨੂੰ ਪੈਸਾ ਨਹੀਂ ਦੇਣਾ। ਕਹੋ ਜੀ। ਓਹੋ ਸੇਠ ਸਾਹਿਬ, ਦੇ ਦੋ ਨਾ ਸਾਡੇ ਡਾਇਰੈਕਟਰ ਸਾਹਿਬ ਨੇ। ਇਹ ਹੁਣੇ ਇਹਨੇ ਮੇਰੇ ਕੋਲ 30 ਰੁਪਏ ਲਏ ਸਨ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਦੇ ਦੋ। ਆ ਲੈ ਬਈ। ਲੈ ਲਿਆ ਜੀ। ਮੈਂ ਗੱਲ ਸੁਣਾ ਜੀ। ਚਾਰ ਘੜੀਆਂ ਅੱਖ ਵੀ ਲਾ ਲਿਆ ਕਰ, ਹਰ ਵੇਲੇ ਜਾਗ ਰਹੀ ਹੈ। ਸੇਠ ਸਾਹਿਬ, ਤੁਹਾਡੀ ਫਿਲਮ ਦਾ ਨਾਂ ਹੈ ਆਜਾ। ਮੇਰੀ ਪਿਕਚਰ ਦਾ ਨਾਂ ਹੈ ਆਜਾ ਚੋਰੀ ਚੋਰੀ। ਇਹ ਨਾਂ ਮੈਂ ਬੜਾ ਸੋਚ ਸਮਝ ਕੇ ਰੱਖਿਆ, ਇਹਦੇ ਤੇ ਅਮਲ ਕਰਨਾ। 9 ਨੰਬਰ ਵੈਗਨ ਜਾਂਦੀ ਸਿੱਧੀ ਕਰ ਦੇਣ, ਉਹੇ ਤੇ ਲਾਉਂਗੀ। ਮਿਲਨ ਸੋਪ ਅਬਲਾਇਆ, ਸੁਪਰੀਮ ਕੁਆਲਿਟੀ ਮਿਲਨ ਸੋਪ। ਵਾਹ ਜੀ ਵਾਹ, ਸੁਪਰੀਮ ਕੁਆਲਿਟੀ ਮਿਲਨ ਸੋਪ। ਮਿਲਨ ਸੋਪ ਜੰਬੂ ਕੁਆਲਿਟੀ, ਹਰ ਜਗ੍ਹਾ ਦਸਤਿਆਬ ਹੈ। ਮਿਲਨ ਸੋਪ, ਆਫਤਾਬ ਸੋਪ ਫੈਕਟਰੀ ਪ੍ਰਾਈਵੇਟ ਲਿਮਟਿਡ। ਓਹੋ ਸੇਠ ਸਾਹਿਬ, ਅੱਛਾ ਤੁਸੀਂ ਮੈਨੂੰ ਡੇਟਾ ਕਿਦੋਂ ਲਵੋਗੇ? ਡੇਟਾ ਦਾ ਕੀ ਆ, ਜਦੋਂ ਤੁਹਾਨੂੰ ਤੀਸਰਾ ਭਾਨ ਮਰ ਗਿਆ ਕਰੇ ਉਧਰ ਕਬਰਸਤਾਨ ਹੈ, ਜੋ ਜ਼ਮਾਨੇ ਦੀ ਬਦਰੂ ਹੈ ਨਿਕਲੀ ਜਾਣ ਡਈ ਹੈ। ਕੌਣ ਵੀ ਤੂੰ? ਮੁਝੇ ਹਾਥ ਮਤ ਲਗਾਨਾ। ਨਾ ਤੈਨੂੰ ਕੀ ਚਿਮਟੀ ਨੇ ਚੁੱਕ ਕੇ ਬਾਹਰ ਸੁੱਟਾਂਗਾ। ਕੌਣ ਆ? ਮੈਂ ਮੁਸੰਨੇ ਹੂੰ। ਓ ਮੈਂ ਆਪ 14 ਪਿੰਡਾਂ ਦਾ ਮੁਨਸਿਫ ਹਾਂ, ਤੂੰ ਮੈਨੂੰ ਕੀ ਦੱਸਣ ਗਿਆ? ਮੁਸੰਨੇ? ਓ ਯਾਰ ਪਰੇ ਹੋ, ਤੂੰ ਕੀ ਸਾਨੂੰ ਪੜਾਉਣਾ ਆ ਗਿਆ ਇੱਥੇ? ਉਹਨਾਂ ਨੇ ਫੈਂਕਾ ਹੈ, ਦਿਲ ਮੇਰਾ ਵੀ ਕਰ ਰਹਾ ਥਾ। ਇੱਧਰ ਆ ਜਾ, ਉੱਥੇ ਮਾਰ, ਉੱਥੇ ਮਾਰ, ਸਹੀ ਜਗ੍ਹਾ ਪੇ ਫੈਂਕਾ ਕਰੋ। ਇੱਥੇ ਆ, ਇੱਥੇ ਆ ਸਾਹਮਣੇ। ਇਹ ਸੇਠ ਸਾਹਿਬ, ਸੇਠ ਸਾਹਿਬ, ਇਹ ਕਹਾਣੀ ਲਿਖਦੇ ਨੇ? ਅੱਛਾ, ਤੁਹਾਡੀ ਫਿਲਮ ਦੀ ਕਹਾਣੀ ਆ ਲਿਖ ਰਹੇ ਨੇ? ਨਾ, ਮੇਰੇ ਕੋ ਬੜੀ ਕਹਾਣੀ ਆ ਜੀ। ਮੇਰੇ ਕੋ ਸ਼ਾਹ ਬ੍ਰਾਹਮ ਦੀ ਕਹਾਣੀ ਆ, ਤੋਤਾ ਮੈਨਾਂ ਦੀ ਕਹਾਣੀ ਆ, ਮੇਰੇ ਕੋ ਆਪਣੀ ਕਹਾਣੀ। ਤੂੰ ਕੀ ਕਹਾਣੀ ਲਿਖੀ ਆ? ਮੈਂ ਮੁਸੰਨੇ ਹੂੰ, ਮੈਂ ਕਹਾਣੀ ਫਿਲਮ ਕੀ ਲਿਖਤਾ ਹੂੰ। ਹਾਂ ਜੀ, ਇਹਨਾਂ ਕੋਲ ਕਹਾਣੀ ਸੁਣੋ ਨਾ, ਤੁਸੀਂ ਬੜੀ ਅੱਛੀ ਕਹਾਣੀ ਲਿਖੀ ਹੈ। ਅੱਛਾ, ਕੋਈ ਐਸੀ ਕਹਾਣੀ ਸੁਣਾ ਜਿਹਦੇ ਜੀ ਕੁੜੀ ਆ ਤੇ ਇੱਕ ਮੁੰਡਾ ਆ, ਮੁੰਡਾ ਜ਼ਰਾ ਬੁੱਢਾ ਜਿਹਾ, ਲੜਕਾ ਟੋਪੀ ਵੀ ਪਹਿਨਤਾ। ਉਹ ਪਿੱਛੇ ਚਲਾਵੇਗਾ। ਠੀਕ ਹੈ,
वैसे प्रोड्यूसर है आप? हाँ जी। ठीक है, पैसे मेरे। अरे कहानी सुनाओ, आप फिल्म के हीरो भी होंगे? भाई उन पैसे लाऊंगे तो मैं ही होऊंगा। ठीक है, आप हीरो? हीरो आप हीरोइन? हाँ जी मैं हीरोइन जी। ठीक है, कहानी शुरू होती है, हम कट करके दिखाते हैं कि एक जनाजा आ रहा है। अल्लाह मियां जी नेड़े हो गए ना, सुनी। हम कट करके दिखाते हैं कि हीरो और हीरोइन गिट के पड़ रहे हैं। अस्तगफार। हीरोइन शरारत के साथ गिटक हीरो की आंख में मारती है, उसकी आंख चो जाती है, हीरो हीरोइन का काना हो जाता है। हीरोइन फिर शरारत करती है, वो दूसरी गिटक हीरो की दूसरी आंख में मारती है, वो आंख भी चो जाती है, हीरो अंधा हो जाता है। डायलॉग शुरू होते हैं, हीरोइन हीरो से कहती है, गल सुनवे अन्नी देया। हीरो जवाब देता है, हुन मैं अन्ना हो गया, हुन मैं अन्नी पा देंगा। हुन रोके मैनू कोई ना, मैं पिक्चर शुरू करन लगा। उधर वेख भाई, ओ सामने इधर हीरा बेड़ा हाथ पवा दी, तो बुढ़े बारे की सट छेती ठीक नहीं होंगी। मुझे पैसे दो, मेरे उस्ताद मांडो साहब कहते हैं लेके आओ। तेरा बेड़ा कर गया, ए बंदा मेरी जान नहीं छड़न दिया। आले 2.5 किलो आटा ला और बच्चियां कुछ जा। ये क्या? हीरोइन को 1,00,000 रुपया और मुझे 100 रुपया? उन्हें पिक्चर च ठुमके लाने, तेनू आंदा ठुमका? चल, यही वजह है कि फिल्में फ्लॉप हो रही है। आप लोग इधर उधर 1,00,000 रुपया जाया कर देते हैं, उजाड़ देते हैं, लेकिन जहाँ लगाना होता है वहां लगाते नहीं, वहां 100 रुपया दे दिया। चल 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 मेरे प्रा, चलो मैं जा रहा हूँ। तो वो सेठ साहब खोखा बंद सी जी, वो फिर माप रख ले। रस्ते चेनिया वैगना दिया टक्कर होंगी, फिर बच के आ गया। बेबी तुसी एडवांस लिता? नहीं जी मामू जी, भूल गई सा। फिट है मुंह मेरी ट्रेनिंग दा। आ ला जी 5,000 रुपया। बेबी पैसे कुछ कट लग रहे ने। तू मेनू की मुंजी बेची है? फिल्म दा एडवांस जी प्रॉपर। सेठ साहब ऐसा करो ना जी, 5,000 रुपया होर दे दो। चार ते बाद सेठ बुलबुल तक ये ज्यादा गिने गए तक दे। आ लो थोड़ी देर होर तक दे, पैसे बच जाने सन जी। सेठ बुलबुल बुलबुल साहब, हां जी कहानी सुन दे। कहानी अंदर का नहीं सुनाऊंगी। मैनू दस दे जाओ मैं सा लेना के नहीं। अस्सलामुअलैकुम जी। पैसे मुक गए। हाँ जी मैं बुलबुल हाँ जी। अभी आप भी देखते हैं मुझे अपनी फिल्म में हिरन कास्ट किया। सोनू भी पिक्चर च पा लिया जी? हाँ। सारियां
ਐਡਵਾਂਸ ਰੱਖੋ ਜੀ। ਜੀ ਵੋ ਡਰੈਸਿਸ ਦੇ ਪੈਸੇ ਵੀ ਦੇ। ਆ ਡਰੈਸ ਅੱਛਾ ਬੜਾ ਪਾਇਆ ਹੈ ਤੁਸੀਂ। ਅੱਛਾ ਫਿਲਮੀ ਡਰੈਸਿਸ। ਅੱਛਾ ਆ ਲੋ ਫਿਰ ਤੇ ਆ ਲੋ ਆ ਰੱਖੋ ਹੋਰ। ਤੁਸੀਂ ਕੌਣ ਗਾਇਆ ਤੇ ਮੈਨੂੰ ਮੇਹ ਨਾ ਮਾਰਿਆ। ਬੈਠੋ ਅੱਖੀਆਂ ਦੇ ਗਮ ਸੋਹਣੀਆਂ ਬੁੱਲੀਆਂ ਦੇ ਨਾਲ ਲਾ ਲੈ ਮੌਸਮ ਪਾਪਾ ਮੌਸਮ। ਮੈਂ ਪਿੱਛੇ ਚ ਬਹੁਤ ਪੈਸੇ ਪਾ ਬੈਠਾ ਹੁਣ ਪਾਪ ਪਾ ਨਹੀਂ ਕਰ। ਦੇਖੇ ਜੀ ਇਹ ਲੜਕੀ ਜੋ ਹੈ ਯੇ ਬੀ ਕੌਮ ਹੈ ਜੀ ਐਸਾ ਗਾਣਾ ਹਮ ਛੋੜ ਰਹੇ। ਮੈਂ ਕਹਿੰਦਾ ਜੀ ਲੂਰੀ ਤਾਂ ਹੋਰ ਹੈ ਆਪਣੇ ਕੰਮ ਨੂੰ ਕੰਮ ਰੱਖੋ। ਅਸੀਂ ਕਮਰੇ ਕੰਮ ਰੱਖੇ ਹੈ ਜੀ ਅਸੀਂ ਗਾਣੀ ਚੀਜ਼ ਆਪਣੀ ਅੱਖ ਨਹੀਂ ਰੱਖੀ। ਅੱਛਾ ਜੀ ਖੈਰ ਹੋਵੇ ਜੰਜੂਆ ਸਾਹਿਬ। ਹਾਂ ਪਹਿਲੀ ਵਾਰ ਇੱਕ ਲੜਕੀ ਮੇਰਾ ਹੱਥ ਪਕੜੀ ਕਰ ਬੋਲੀ ਪਾਈ ਜਾ ਆ ਮੈਂ ਤੇਰੇ ਸਿਰ ਚ ਮਾਰ ਦਿੰਦਾ ਟੀਨ ਗਿਆ। ਹਾਂ ਜੀ ਔਰ ਗਾਣਾ ਹੋਰ ਗਾਣਾ ਗਾਓ। ਅੱਛਾ ਜੀ ਤਿਰਸੀ ਟੋਪੀ ਵਾਲੇ ਗਾਣੇ ਚ ਉਲੂ ਕਿਉਂ ਪਾਉਂਦੇ ਆ। ਜਿਹੜਾ ਗਾਣਾ ਅਗਲੇ ਆਂਦੇ ਨੇ ਉਹ ਸੁਣਾ ਬੜਾ ਤੇਰਾ ਥੱਕੇ ਕੁਤੇਰਗਾ ਮੂੰਹ ਹੈ ਮਰੇ ਹਾਈ। ਹੋਰ ਗਾਣਾ ਗਾਣਾ ਤੁਸੀਂ ਪਿਕਚਰ ਦੀ ਸਟੋਰੀ ਸੁਣਾਉਂਦੇ। ਹਾਂਜੀ ਤਬੀਅਤ ਦੱਸੋ ਆਪਣੀ। ਪਿਕਚਰ ਦੀ ਸਟੋਰੀ ਇਸ ਤਰ੍ਹਾਂ ਹੈ ਕਿ ਇੱਕ ਬੁੱਢਾ ਜਿਹਾ ਬੰਦਾ ਉਹਨੇ ਕੁੜੀ ਦੇ ਪਿਓ ਕੋਲੋਂ 600 ਰੁਪਇਆ ਲੈਣਾ। ਅੱਛਾ ਉਹ ਕਹਿੰਦਾ ਯਾਰ 600 ਰੁਪਇਆ ਦੇ ਜਾਂ ਆਪਣੀ ਕੁੜੀ ਦਾ ਵਿਆਹ ਕਰ ਦੇ। ਤਾਂ ਕੁੜੀ ਸ਼ਾਦੀ ਦੇ ਮੌਕੇ ਦੇ ਉੱਤੇ ਬਹਿ ਕੇ ਤਾਂ ਉੱਥੇ ਗਾਉਣ ਕੱਢਦੀ ਆ ਦਰਦਨਾਕ ਜਿਹਾ। ਮੈਂ ਉੱਥੇ ਸੁਣਾ ਦੇਣਾ ਜੀ ਤੁਹਾਨੂੰ ਉਹ ਸੁਣ ਲਓ। ਅੱਜ ਤੁਸੀਂ ਗਏ ਮਿਲੇ ਸਾਡਾ ਹਾਰ ਗਿਆ ਦਿਲ। ਅੱਜ ਤੁਸੀਂ ਗਏ ਮਿਲੇ ਸਾਡਾ ਹਾਰ ਗਿਆ ਦਿਲ। ਬਾਜ਼ੀ ਜਿੱਤ ਲਈ ਪਿਆਰ ਨੇ ਹੋ ਪਿਆਰ ਨੇ ਅੱਜ ਤੁਸੀਂ ਕਿਹੜੇ ਮੁਕਾਇਆ ਗਾਉਣ। ਅਸੀਂ ਤਾਂ ਕਿਹਾ ਜੀ ਤੁਸੀਂ ਥੱਕ ਗਏ ਹੋ। ਬਜ਼ੁਰਗ ਬਹੁਤੇ ਤਪੇ ਹੈ ਜੀ ਸਾਥੀ ਮੁਝੇ ਮਿਲ ਗਿਆ ਵਿਆਹ ਦਾ ਗਾਣਾ ਮਰੇ ਲਵੀ ਮੌਲਾ ਚੱਟ ਹੋਵੇ ਸਿਰ ਵਾਲਿਆ ਮੇਰੇ ਮੱਖਣਾ ਮੇਰੇ ਮੱਖਣਾ ਤੇ ਇੱਕ ਪਲ ਹੱਸ ਕੇ ਇੱਧਰ ਤੱਕ
ਪਿਕਚਰ ਦਾ ਮਾਲਕ ਆ ਮੈਂ ਸੁਣਾ ਉਹਨਾਂ ਨੂੰ ਸੇਠ ਸਾਹਿਬ ਜੀ ਮੈਂ ਸਿੰਗਰ ਆ ਮੈਂ ਤੁਹਾਡੇ ਇੱਥੇ ਗਾਣਾ ਗਾਉਣ ਆਈ ਹਾਂ ਮੈਨੂੰ ਤੇ ਕਲਵੈਂਸ ਵੀ ਨਹੀਂ ਦਿੱਤੀ ਭਾਜੀ ਓ ਭਾਜੀ ਤੇਰੇ ਮਨਸ਼ੂਰ ਤੇ ਲਾਹਨਤ ਨਵਾਂ ਤੁਹਾਨੂੰ ਜਾਣੂ ਆਉਂਦੀ ਭਾਜੀ ਬੈਠੇ ਨੂੰ ਤੇਰੀ ਸੌ ਜ਼ਾਤ ਦਾ ਲੱਖ ਲਾਹਨਤ ਮੈਂ ਤੇਰੇ ਤੇ ਖੜੇ ਕੰਨਾਂ ਲਿਆ ਮਰ ਜਣੇ ਚੁੰਨੀਆਂ ਖਾ ਲਿਆ ਬੇੜਾ ਕਰਕੇ ਗੱਲ ਕਰਦੀ ਆ ਤੂੰ ਸਾਹਮਣੇ ਆ ਕੇ ਗੱਲ ਕਰ ਲੈ ਕੰਮ ਕਰ ਜਾ ਤੇ ਤੂੰ ਕੰਮ ਨਹੀਂ ਚੱਲਦਾ ਗੱਲ ਕਰ ਲੈ ਮੈਂ ਵੱਡੀ ਛੋਟੀ ਲੈ ਕੇ ਆ ਮਰ ਜਣੇ ਦੁੱਖਦਾ ਕਿਉਂ ਹੈ ਸਾਹਮਣੇ ਆ ਕੇ ਗੱਲ ਕਰ ਜਾ ਕੰਮ ਕਰ ਜਾ ਕੀ ਗੱਲਾਂ ਕਰਦੇ ਤੂੰ ਹਾਏ ਹਾਏ ਤੇ ਸਾਹਮਣੇ ਆ ਸਾਹਮਣੇ ਆ ਚੁੰਨੀ ਲਾ ਚੁੰਨੀ ਲਾ ਮੈਂ ਕਿਹਾ ਮੇਰੀ ਫੁੱਫੀ ਸੀ ਕਿ ਰੇਸ ਦੀ ਘੋੜੀ ਸੀ ਜਿਹੜੀ ਨੱਸ ਗਈ ਸੀ ਅੱਲਾ ਜਾਣੇ ਕੀ ਸੀ ਇਹਨੂੰ ਤੇ ਮੈਂ ਪਛਾਣ ਲਿਆ ਇਹ ਤੇ ਸਾਧੋ ਕੀ ਦਾ ਖੁਸਰਾ ਜਿਹੜੇ ਹਰਦੇ ਨਾਥ ਮੰਗੇਸ਼ਕਰ ਸਾਹਿਬ ਸਨ ਉਹ ਕੌਣ ਸਨ ਕੀ ਕਰਦੇ ਸਹਿਣੇ ਕੀ ਕਰਦੇ ਸਨ ਉਹਨਾਂ ਦਾ ਢਾਕੇ ਚ ਪਟਸਨ ਦਾ ਕਾਰੋਬਾਰ ਸੀ ਕਨਸਨ ਦਾ ਕਾਰੋਬਾਰ ਬੇੜਾ ਕਰਕੇ ਪਟ ਸਨ ਪੈਂਜੇ ਸਨ ਪੈਂਜੇ ਤੇ ਪੈਂਜੇ ਆ ਪੌੜਿਆਂ ਬਸੀਠਾਂ ਦਾ ਕੀ ਤਲਕ ਵੀ ਇਸ ਕੰਮ ਨਾਲ ਹਾਏ ਤੇ ਪੈਂਜੇ ਚ ਵਾਸਦੀਆਂ ਤੇ ਟੂ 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 ਹੋ ਉਸ ਤੋਂ ਖੁਦ ਤੁਸੀਂ ਸਿੰਗਰ ਹੋ ਗਏ ਹਾਂ ਅੱਬਾ ਜੀ ਨੇ ਸਾਰਾ ਸਹਾਇਆ ਇਹ ਉਹ ਦੇ ਗਏ ਤੁਹਾਨੂੰ ਗਾਣਾ ਕੋਈ ਹਯਾਤ ਨਹੀਂ ਜਾਂ ਵਫਾਤ ਨੇ ਉਹਨਾਂ ਦਾ ਨਾ ਹਯਾਤ ਨਹੀਂ ਸਹਿਨਾ ਸੀ ਸਹਿਨਾ ਉਹ ਤਾਂ ਮੈਂ ਸਮਝ ਗਿਆ ਮੇਰਾ ਮਤਲਬ ਕਿ ਜਿਉਂਦੇ ਨੇ ਜਾਂ ਰੋਲ ਰੋਲ ਕੇ ਮਰੇ ਨੇ ਅੱਲਾ ਰਹਿਮ ਕਰੇ ਸਾਰੇ ਕੰਮ ਵੱਡੇ ਸਨ ਉਹਨਾਂ ਦੇ ਜਨਾਬ ਦੋ ਮਹੀਨੇ ਵਾਸਤੇ ਇਜਾਜ਼ਤ ਚੱਲ ਨੀ ਕੱਕੀ ਹੈ ਕਿਹੜੀ ਅੱਗੇ ਹੋ ਲੋ ਜੀ ਖਾਨ ਸਾਹਿਬ ਤਬੀਤੋਂ ਸਾਰੀ ਫਰੀਦਾ ਖਾਨਮ ਬਣੀ ਤੂੰ ਸੜ ਗਣੇ ਗਏ ਤੇ ਚੱਲ ਬੇੜਾ ਕਰਕੇ ਜੋ ਮਰਜ਼ੀ ਕਰਦੇ ਨੱਕ ਢਿੱਲਾ ਛੱਡ ਦੇ ਇੱਕ ਤੈਨੂੰ ਗੱਲ ਦੱਸਾਂ ਮਰਾਸੀ ਦਾ ਪਤਾ ਹੀ ਇੱਥੋਂ ਲੱਗਦਾ ਨਾਸਾਂ ਤੋਂ ਉਰਦੂ ਦਾ ਆਠਾ ਨਾ ਪਵੇ ਮਰਾਸੀ ਨਹੀਂ ਹੁੰਦਾ ਤੂੰ ਜਿੰਨਾ ਮਰਜ਼ੀ ਚੜਾ ਲਾ ਕ੍ਰੋਮ ਦੀ ਕਸਮ ਹੈ ਤੂੰ ਨਹੀਂ ਹੈਗਾ ਚਲੋ ਨਹੀਂ ਹੈਗਾ ਇਸ ਵੇਲੇ ਤੇ ਹੈਗਾ ਨਾ ਇਸ ਤਰ੍ਹਾਂ ਜੀ ਤੁਸੀਂ ਕੌਣ ਹੋ ਜਿਹੜਾ ਬਣਾਇਆ ਮੇਰੀ
ਵਾਲੀ ਪਿਕਚਰ ਵਾਸਤੇ ਮੈਨੂੰ ਸੁਣਾਓ। ਹਾਂ ਜੀ ਸੁਣਾਉਣ ਲੱਗੀ ਆ। ਇਜਾਜ਼ਤ ਜੀ। ਇਜਾਜ਼ਤ ਜੀ। ਤੇ ਸ਼ਾਨਦਾਰ ਲੈਲਾ ਮਜਨੂ ਤੇ ਹੀਰ ਰਾਂਝਾ ਸੋਹਣੀ ਮਾਈ ਬਾਤ ਕਿਉਂ ਜੀ ਮੈਂ ਕੀ ਕੀਤਾ ਲੱਖਾਂ ਰੁਪਈਆ ਮੇਰਾ ਪਿਕਚਰ ਤੇ ਲਵਾਤਾ ਤੇ ਹੁਣ ਤੱਕ ਮੈਨੂੰ ਪਿਕਚਰ ਵਿਖਾਉਣ ਕਿਹਾ ਨਹੀਂ ਤੂੰ ਅੱਜ ਤੁਹਾਨੂੰ ਤੁਹਾਡੀ ਫਿਲਮ ਤੇ ਗਾਣੇ ਵਹਾਣ ਲੱਗਾ ਮੈਂ ਕਿੱਥੇ ਮੇਰੇ ਗਾਣੇ ਇੱਥੇ ਚੱਲਣਗੇ ਇੱਥੇ ਕਿੱਥੇ ਇੱਥੇ ਹੀ ਓਏ ਗਾਣੇ ਤੁਸੀਂ ਬਾਕਸ 'ਚ ਬੈਠੋ ਤੁਹਾਨੂੰ ਗਾਣੇ ਵਹਾਉਂਦੇ ਇੱਧਰ ਕਿੱਥੇ ਸਭ ਤੋਂ ਪਹਿਲੇ ਦੇਖੇਂਗੇ ਫਿਲਮ ਹੀਰ ਰਾਂਝਾ ਓ ਹੀਰੇ
ਕਿੱਥੇ ਵੇ ਹੀਰੇ? ਉਹ ਹੀਰੇ ਉਹ ਮੈਂ ਤੇ ਵੇਚਣ ਲੱਗ ਪਿਆ ਖੀਰੇ। ਅੱਜ ਕੱਲ ਦੀਆਂ ਹੀਰਾਂ ਦਾ ਵੀ ਨੀ ਪਤਾ ਲੱਗਦਾ ਵੀ ਟਾਈਮ ਮੈਨੂੰ ਦਿੱਤਾ ਤੇ ਮਿਲਣ ਕਿਸੇ ਹੋਰ ਨੂੰ ਚਲੀ ਗਈ। ਮੈਂ ਲੱਗ ਗਿਆ ਚੋਰੀ ਤੇ ਹੈ ਜੀ। ਹੁਣ ਪਰਸੋਂ ਦੀ ਰੋਟੀ ਨੀ ਖਾਧੀ, ਪਤਾ ਨੀ ਕਿੱਥੇ ਬਹਿ ਗਈ ਜਾ ਕੇ। ਟਾਈਮ ਵੀ ਹੋ ਗਿਆ। ਉਹ ਹੀਰੇ ਉਹ ਮੈਂ ਕੰਮ ਤੇ ਵੀ ਜਾਣਾ, ਕਿੱਥੇ ਵੇ? ਰਾਂਝਿਆ ਆ ਗਈ ਏ, ਖੈਰ ਸੀ ਘਰ? ਆਹੋ ਘਰ ਤੇ ਖੈਰ ਸੀ, ਨਾਲੇ ਕੀ ਕਰਾ ਰਿਹਾ ਘਰੋਂ ਤੇ ਮੈਂ ਬੜੀ ਦੇਰ ਦੀ ਟੁਰ ਰਹੀ ਸਾਂ, ਰਸਤੇ ਚ ਟ੍ਰੈਫਿਕ ਹੀ ਬੜੀ ਸੀ। ਹਾਂ ਕੋਈ ਸਵਾਰੀ ਨਹੀਂ ਮਿਲੀ, ਫਿਰ ਨਾ ਮੈਂ ਸਾਈਕਲ ਤੇ ਬਹਿ ਕੇ ਆਈ ਆ। ਸਾਈਕਲ ਵਾਲਾ ਤੇ ਤੋੜ ਦਿੱਤਾ ਹੀ ਨਾ। ਆਹੋ ਕੀ ਮਤਲਬ ਹੈ? ਓਏ ਐਵੇਂ ਮੁੱਦਾ ਹੀ ਹੁੰਦਾ। ਏ ਤੂੰ ਚੋਰੀ ਖਾ, ਚੋਰੀ ਖਾਸ ਦੇਸੀ ਘਿਓ ਦੀ ਏ। ਲੋਕਾਂ ਨੂੰ ਡਾਲਡਾ ਨਹੀਂ ਲੱਭਣ ਡਿਆ, ਤੂੰ ਕਿਹਨੂੰ ਚੱਕਰ ਦੇ ਕੇ ਦੇਸੀ ਲੈਣੀ? ਰਾਂਝਿਆ ਨਾਲੇ ਮੈਂ ਬੜੀ ਬੁਰੀ ਜੀ ਖਬਰ ਹੈ। ਉਹ ਕੀ? ਮੇਰਾ ਨਾ ਵਿਆਹ ਹੋਣ ਲੱਗਾ। ਨਹੀਂ ਉਹ ਖੇੜੇ ਨੇ, ਖੇੜੇ ਆਹੋ ਜਿਹੜੇ ਵੇਚਦੇ ਨੇ ਪੇੜੇ। ਮਰੇ ਗੱਲ ਤੇ ਸੋਨੇ, ਆਹੋ ਉਹ ਖੇੜੇ ਨੇ ਨਾ, ਉਹਨਾਂ ਨਾਲ ਮੇਰਾ ਰਿਸ਼ਤਾ ਹੈ ਤੇ ਮੇਰੇ ਪਿਓ ਨੇ ਨਾ ਹਾਂ ਕਰ ਦਿੱਤੀ। ਚਲੋ ਚੰਗਾ ਹੋਇਆ, ਮੈਨੂੰ ਵੀ ਦੁਬਈਓ ਖਾਤ ਆਇਆ। ਮੇਰਾ ਉੱਥੇ ਕੀ ਯਾਰ ਹੈ ਨਾਸਰ, ਉਹਦਾ ਹਮਾਮ ਹੈ ਉੱਥੇ। ਉਹਨੇ ਕਿਹਾ ਯਾਰ ਜੇ ਵੈਲਡਿੰਗ ਦਾ ਕੰਮ ਸਿੱਖ ਲਿਆ ਤੇ ਉੱਥੇ ਹੀ ਆ ਜਾ। ਅੱਛਾ, ਨਾਲ ਵੀਡੀਓ ਦਾ ਕੰਮ ਵੀ ਕਰਦਾ। ਮੈਂ ਕਿਹਾ ਚਲੋ ਇਸੇ ਬਹਾਨੇ ਫਿਲਮਾਂ ਵੀ ਵੇਖਦੇ ਰਿਹਾ ਕਰਾਂਗੇ। ਪਰ ਠੀਕ ਹੈ, ਜਿੰਨਾ ਪਿਆਰ ਤੇਰਾ ਮੇਰਾ ਹੋ ਗਿਆ ਨਾ ਭੁੱਲ ਭੁਲੇਖੇ, ਉਹ ਠੀਕ ਹੈ। ਅੱਜ ਤੋਂ ਬਾਅਦ ਤੂੰ ਮੇਰੇ ਲਈ ਮਾਂ ਭੈਣ ਜਾ ਕੰਮ ਕਰ ਜਾ ਗਿਆ। ਵੇ ਰਾਂਝਿਆ ਤੇਰਾ ਤੇ ਹੋ ਗਿਆ ਦਿਮਾਗ ਖਰਾਬ। ਹਾਂਜੀ ਸਮਝ, ਕਿਉਂ ਦਿਮਾਗ ਕਿਉਂ ਖਰਾਬ ਹੋ ਗਿਆ? ਆਹਾ ਕੀ ਕਹਿ ਰਹੇ ਹੋ? ਓਏ ਆ ਠੀਕ ਕਹਿਣਾ, ਏਡੀ ਮਹਿੰਗਾਈ ਹੋਈ ਹੈ, ਮੈਂ ਕਿੱਥੋਂ ਤੇਰੇ ਨਾਲ ਇਸ਼ਕ ਕਰਦਾ ਫਿਰਾਂ? ਤੁਹਾਡਾ ਤੇ ਮੇਕਅਪ ਪੂਰਾ ਕਰਨ ਲਈ ਬੰਦੇ ਨੂੰ ਡਾਕੂ ਹੋਣਾ ਪੈ ਜਾਂਦਾ। ਉੱਤੋਂ ਡਿਸ਼ ਤੋਂ ਥੱਲੇ ਖਲੋਂਦੀਆਂ ਨੇ। ਉਹ ਦੌਰ ਗਏ, ਉਹ ਹੀਰਾਂ ਤੇ ਦੰਬੜੀ ਦੇ ਸੱਪ ਸੁਰਨੇ ਤੇ ਰਾਜ਼ੀ ਹੋ ਜਾਂਦੀਆਂ ਸਨ। ਜਾ ਮਾਫ ਕਰ ਮੈਨੂੰ। ਰਾਂਝਿਆ ਗੱਲ ਸੁਣੇ ਨਾ, ਐ ਵੀ ਨਾਰਾਜ਼ ਹੁੰਦੇ ਆ? ਉਹ ਨਾਰਾਜ਼ਗੀ ਨਹੀਂ, ਵਾਰਾ ਨਹੀਂ ਖਾਂਦਾ ਅੱਜ ਕੱਲ ਐਡਾ ਮਹਿੰਗਾ ਹੋ ਗਿਆ। ਅੜੇ ਛੱਡ ਇਹਨਾਂ ਗੱਲਾਂ ਨੂੰ। ਅੱਛਾ ਗੱਲ ਸੁਣ, ਹਾਂ ਤੇਰਾ ਰਾਹ ਮੁਰਲੀ ਤੇ ਸੁਣਾ। ਦਫਾ ਕਰਾ, ਜੇ ਮੁਜਰਾ ਮੈਂ ਹੀ ਕਰਨਾ ਤੇ ਕੀ ਪਿਆ ਇਸ ਕੰਮ 'ਚ? ਬੜਾ ਚੰਗਾ ਲੱਗ ਰਿਹਾ ਸਰ, ਬੜਾ ਚੰਗਾ ਲੱਗ ਰਿਹਾ ਸਰ। ਇਹ ਕਰਾਚੀ ਨਹੀਂ ਜਿੱਥੇ ਆਮ ਇਜਾਜ਼ਤਾਂ ਨੇ, ਤੇ ਸਾਡੇ ਲਈ ਵਕਤ ਹੈ ਇੱਥੇ। ਚੱਲ ਕੀ ਹੋ ਗਿਆ ਤੂੰ ਮੁਜਰਾ? ਕੀ ਹੋ ਗਿਆ? ਜਾ ਕੰਮ ਕਰ, ਗੱਲਾਂ ਕਰਨ ਡਈ ਹਾਂ ਮੈਂ ਉਹਨਾਂ ਰਾਂਝਿਆਂ 'ਚੋਂ ਵੀ ਜਿਹੜੇ ਬਾਅਦ 'ਚ ਕੰਨ ਪੜਵਾ ਲੈਂਦੇ ਨੇ। ਆ ਮੈਂ ਤੈਨੂੰ ਆਪਣੇ ਹੱਥੀ ਖੇੜਿਆਂ ਦੇ ਹਵਾਲੇ ਕਰਾਂ। ਫਿਰ ਤੇਰਾ ਸੱਤਿਆਨਾਸ਼ ਹੋਏ, ਠਹਿਰ ਜਾ ਨਾ ਜ਼ਰਾ। और इसके बाद जो फिल्म का ट्रेलर हम आपको दिखा रहे हैं, यह रोहित राठौर बड़ी ही मेहनत और खूबसूरती से सजाई हुई फिल्म अनारकली और शहजादा सलीम। शहजादा सलीम, शहजादा सलीम, हाय अल्लाह ये कहाँ रह गए? अब मैं आ गया, आ गया, आ गया मैं। की गल है अनारकली? शहजादा सलीम जी आपको क्या हो गया है? मैं कुछ आ लगा शहजादा भाई। शेहू ये कैसी हरकत कर रहे हैं आप? चल छेती छेती गल करो नागली। क्यों? फिर मैं देगा भी पकौड़िया ने। चल चल शाबाश। हम आपसे बात नहीं करते। इशारे कीजिए। शेहू आप बड़े छिछोरे हो गए हैं। हम कहते हैं हम आपसे बात नहीं करेंगे। क्यों क्यों बात नहीं करेंगे आप हमसे? कैसी हरकतें कर रहे हैं आप हमारे साथ? हम आपसे खफा हैं। मूवी क्राफ्ट पेश करते हैं लिप्टन की येलो लेबल। शहजादा सलीम हम पे चुकते मत लगाइए, हम आपसे खफा हैं। हमारा काम यही है अनारकली। हम आपसे नाराज हैं। क्यों? आपने हमें कहा था कि हमें खाने के लिए किसी अच्छे से चाइनीज लेकर चलेंगे। क्या करें अनारकली, क्या करें? क्या हुआ? अब्बा हुजूर ने रुपया पैसा बंद कर दिया है। नहीं। हाँ, हम बड़े गिड़गड़ाए अब्बा हुजूर के सामने। क्या कहा? हमने कहा मान जाइए, मान जाइए पागलपना, मान जाइए। वो नहीं माने हमारी बात। तो फिर हमारे खाने का क्या होगा? डिनर का? ओ यस, हम आपको डिनर जरूर कराएंगे। कहाँ से? दाता साहब जी। छन छन है आशिकों के दिल की ये धड़कन है।
ہمارے ہاں بیٹا ہوا مبارک ہو، ایدی آری نہ کسی نے خط کلے نہ ٹیلی فون کیتا ہے، ڈائریکٹ مصیبت اعلان ہوا ہے، آج رات محمد بشیر دے گھر عذاب الہی پیدا ہو گیا۔ شکر ہے شکر ہے اللہ دا، حق لالدا سی مصیبت اعلان کرایا، تیری واری پیو نے کہا میں اعلان کراواں، تیری ماں نے کہا اے گلا کرن والیاں بوہا بند کر۔ چار پورے خاندان نہر تین آئی Thank you.
ਦੇਰ ਕਿੱਥੇ ਲਾਈ ਨੂੰ ਸੋਣੀਏ ਕੀ ਕਰਦੀ ਅੜਿਆ ਟੂਪ ਵੀ ਨਹੀਂ ਲੱਭੀ ਟੂਪ ਨਹੀਂ ਲੱਭੀ ਟੂਪ ਨੀ ਲੱਭੀ ਤੇ ਮੇਰਾ ਕੀ ਕਸੂਰ ਹੈ ਘੜੇ ਤੇ ਬਹਿ ਕੇ ਆ ਜਾਣਾ ਸੀ ਮਾਰਨ ਡਈ ਫਿਲਮ ਚੱਲਣ ਡਈ ਮੈਂ ਤੇਰੀ ਖਾਤਰ ਆਪਣੀ ਕੀ ਹਾਲਤ ਬਣਾ ਲਈ ਹੈ ਕੀ ਹਾਲਤ ਬਣਾ ਲਈ ਪਾਣੀ ਚ ਪਿਆ ਰਹਿਣਾ ਫੁੱਲ ਦਾ ਜਾਣ ਕੇ ਨਾਲੇ ਸਿਰ ਤੋਂ ਪੱਟਾ ਜਿਹਾ ਖੋਲ ਬੇੜਾ ਕਰਕੇ ਮਹੀ ਵੱਲ ਘੱਟ ਤੇ ਦਾਈ ਵੱਧ ਲੱਗਣਾ करेंगे तो सरगम बनेगी ना लेकिन ये तस्वीरें अखबार में कैसे छपेंगी क्यों ये धोती जो पहनी हुई है आपने धोती बनी हुई है या काली लकीर लाल
थले लिख देना बालिगों के लिए। नहीं इसके साथ नहीं होगा। क्यों नहीं होएगा? मूनलाइट की नहीं लगी होती है? तुमने अपनी शक्ल देखी है? शक्ल देखी है? की होया मेरी शक्ल नू? लाखों में एक हूं, लख बंदा सोने ही बेचा एक ही आया। आखिरी दाना है तेरे नसीबा का, जा ले जा ठंडा करके खा ले। मैं चाहती हूँ ये जायदाद दौलत। नहीं चाहिए दौलत, जायदाद, पैसा। मैंने यह जी दौलत नहीं चाहिए जिसे जो मेरी गरीब मां मेरे को खोल ही जावे, जिसे को मेरी मेहनत खोल ही जावे, जिसे को मेरी जिंदगी खोल ही जावे, जिसे को अपना आप खोल लिया जावे। मैं अमल का जवाब अमल होता है सेठ साहब, यहाँ लफ्जों के कोई मायने नहीं होते। मत करो ऐसी बात, मत कहो मुझे कुछ। मैं अपने अमल का खिलाजा से लफ्जों में दूंगा कि मेरी आने वाली नस्ल मुझे अब्दुल रहमान के करीब पुकारेगी। और जा कम कर, जाकर तेरे के इंडिया दिया फिल्म अमरेशपुरी से तरले पाउंड होंगे। हम गरीब जरूर हैं, जाकर इज्जत नहीं बेचते हैं। तेरे वर्गे भी होंगे पंजाबी फिल्मों में। सुल्तान नहीं से बोले, राजू मेरी बहन चुकी गई। लैला बुलाई, उधरों लैला आ गया। क्या लैला नु खोल जा, क्यों इतने कोड़े मारेगा लैला का ना पहुंच जाएगा। ओए लैला बाहर काटो लंगे सेरा लिया। लैला तेनु आज नहीं मिल सकती। आज मैनु लैला नहीं मिलेगी। नहीं मिलेगी ते कल किन्ने बजे आवां फिर यार? अब मैनु काम पे आ गया। तो हमारा जग्गी मलक क्या है? किस जग्गी मलक की बात कर रहे हो? इनसे बात करो, इनमें अनोखा शाकार कौन है? मैं आई एम यस जी। जनाब ये है असली अनोखा शाकार। अच्छा मैं हूँ असली अनोखा शाकार। मेरे पैसे दो। मेरी बात सुनिए, अब मैं फिल्म बनाऊंगा। ना मैं पैसा कोई नहीं लूंगा। जरा बताइए जरा इन्हें ये क्या कर रहे हैं, बताइए। सिर्फ तुम लोगों की वजह से हमारी फिल्म इंडस्ट्री तबाह हुई है। तुम जैसे फ्रॉडिया लोगों ने फिल्म इंडस्ट्री को तबाह किया है। उन मासूम लोगों को बेवकूफ बनाते हो जो घर से अच्छी फिल्में बनाने आते हैं। फिल्में तो दूर कनार, तुम लोग उनकी ख्वाहिशात तक पूरी नहीं कर सकते, एक फ्रेम नहीं बना सकते। सुनो, वो भी डायरेक्टर थे हमारे, तारिक हसन, खलील कैसर, तुम लोग उनके नामों पर धब्बा हो। इंडस्ट्री आज जो हमारी फ्लॉप हुई है, इसके जिम्मेदार सिर्फ तुम जैसे लोग हैं, सिर्फ तुम जैसे लोग हैं।
यार तू मेरिया अखा खोलती ने ते... मगर एक बात है कि तुम लोग टैलेंटेड हो और अब तुम सब लोगों को लेकर फिल्म मैं बनाऊंगा। सर हीरो इसे लेंगे और हीरोइन भी इसे ही लेंगे। अपनिया फिल्मा नु छो मेरी जान बचाओ। मैं मगर सारे शहर के न्योले लगे।